अस्सलाम वालेकुम, मेरा नाम डॉक्टर आसिफ हनीफ है। मैं असिस्टेंट प्रोफेसर हाँ इन द डिपार्टमेंट ऑफ टीबी एंड चेस्ट मेडिसिन पिछले 5 साल चो ते मैं किंग एडवर्ड मेडिकल यूनिवर्सिटी अपनी फ्राइज सर अंजाम दे रहा तो म्यो हॉस्पिटल च मैं एज असिस्टेंट प्रोफेसर एस्थमा ते दूसरी छाती की बीमारियां ने नाल डील करता। देखो जी, एस्थमा एक सांह की बीमारी है जिदे च खांसी होंदी है ते छाती च थोड़ी टाइटनेस महसूस होंदी है और उहदे नाल थोड़ी सीटियां बोलदियां। बड़ी मशहूर लोग आके आपे ही दस देने कि बहुत ज़्यादा सीटियां बोलदियां, डॉक्टर साहब नाल खांसी आउंदी है, नाले सांह खराब होंदा है, ना छाती च थोड़ी टाइटनेस फील होंदी है। ते अगर ए लिया चार चीज़ां इकट्ठियां एक मरीज च आ जाण ते इहदा बहुत ज़्यादा चांस यही होंदा है कि यह डायग्नोसिस जिहड़ा इहदा एस्थमा हैगा। लेकिन चूंकि वर्ल्ड सेइंग हैगी एक ऑल वीजर्स आर नॉट एस्थमैटिक्स, तो यदा मतलब है कि जिन्ना लोगों सह के नाल सीटियाँ बोलती हैं वह जरूरी नहीं कि एस्थमा है। तुसी यह बड़ा जरूरी है कि बजाय दे कि तुसी यह डायग्नोज करो कि मरीज़ नू एस्थमा है कि नहीं, बल्कि यह वेखना भी बड़ा जरूरी है कि मरीज़ नू एस्थमा नहीं है। तुसी ए पूरी कोशिश करनी है ए डायग्नोज करने की कि एस्थमा तो अलावा कोई और चीज़ तो नहीं कि मिसाल के तौर पर अगर फर्ज़ करो किसी मरीज़ का हार्ट फेल है वो नाल भी सीटियाँ सह के नाल बोलदी हैं, सह खराब होंगे लेकिन वो एस्थमा नहीं होंगे। लेकिन दूजा मरीज़ यहोजा होंगे जिस कोई फॉरन बॉडी कोई सह की नाली फस जाए अगर तो उस भी सीटियाँ बोलदी हैं लेकिन वह एस्थमा नहीं होंगे। लेकिन तीजी मिसाल हैगी है कि किसी अगर टीबी हुई है तो वो अंदर छाती च ना कोई रेशे दियां थैलियां बन जांदियां उहदे नाल भी सीटियां बोलदियां लेकिन वह एस्थमा नहीं होंदा। तो यह बहुत सारी चीज़ा है जिन्हां नूं तुसीं एस्थमा दे नाल सैपरेट करना होंदा। सिर्फ डायग्नोसिस ऑफ एस्थमा जरूरी नहीं होंदा, एक्सक्लूजन ऑफ अदर डिसऑर्डर्स भी जो है वह एस्थमा दे डायग्नोसिस च बड़ा जरूरी होंदा। तो दूजी बड़ी इंपॉर्टेंट गल हैगी है कि एस्थमा सिर्फ एक आइसोलेटेड बीमारी नहीं है, कुछ बीमारियां यहोजियां हैगी हैं जिदे च एस्थमा इज़ द पार्ट ऑफ द डिजीज़। जैसे इस तरह शक स्ट्रास सिंड्रोम है, ABPA है, यह छाती के डॉक्टर तो दूजे सारी मेरी फैकल्टी तो जानती होगी लेकिन आम पब्लिक नूं इह लिया ना जिहड़े हैगे ने इह मिस फेमिलियर होणगे, उन्हां नूं नहीं पता होएगा। लेकिन इहले मरीज़ भी एस्थमा दे नाल प्रजेंट करते हैं लेकिन उन्होंने सिर्फ एस्थमा नहीं होंदा, कंबीनेशन ऑफ बीमारियां होंदियां जिदी वजह नाल वो डायग्नोज एस्थमा हो जाते हैं तो सारी जिंदगी वो एस्थमा का ट्रीटमेंट करते रहते हैं तो बहुते ठीक भी नहीं होंगे। इसलिए एस्थमा जो कि बड़ी ही एक रिवर्सिबल डिजीज़ हैगी है तो अगर ट्रीटमेंट दी जाए तो कंप्लीट रिवर्सल एस्थमा का मुमकिन होंगे। बिल्कुल, एस्थमा की स्टेजेस होंदी हैं, मुख्तलिफ तरीके दे नाल एस्थमा नू स्टेज किया जा सकता है। मिसाल के तौर पर एक वैल कंट्रोल्ड एस्थमा होंदा, एक पार्टली कंट्रोल्ड एस्थमा होता है, एक जड़ा है वो अनकंट्रोल्ड एस्थमा होंदा। तो इस चार सवाल मरीजों ने पूछने से तुहानू पता लग जाता एस्थमा किस किस्म का है। मिसाल के तौर पर तुहानू दिन के वक्त किन्नियां सिमटम्स आदि हैं, रात के वक्त किन्नियां सिमटम्स आदि हैं, तुहानू सह ठीक करन वास्ते पफ लैण की जरूरत पैंदी है कि नहीं पैंदी, ते पैंदी है ते किन्नी पैंदी है, ते तुहाडी एक्सरसाइज लिमिटेशन किन्नी होगी, किन्नी एक्टिविटी लिमिटाइज होगी तुहाडी। ते इह चार के सवाल होंदे ने जिहदी वजह नाल तुसीं असैस कर सकते हो ते मरीज़ का एस्थमा कंट्रोल्ड हैगा, पार्शली कंट्रोल्ड हैगा या अनकंट्रोल्ड हैगा। चार सवालों नाल आराम नाल पता लगाया जा सकता है। सिमटम्स का मतलब है कि चार सिमटम्स जो मैं पहले शुरू से दसी हैं कि एस्थमा के डायग्नोसिस वास्ते चार चीज़ा होनिया जरूरी है। एक खांसी, दूसरा छाती से दबाव पैना, तीसरा सह का खराब होना, तो चौथा सह के नाल सीटी की आवाज़। यह चार सिमटम्स दिन के वक्त बहुतियां आदि हैं, रात में बहुतियां आदि हैं, इन्हों ठीक करने वास्ते तुहानू इनहेलर की जरूरत पैंदी है। तो यह चार सिमटम्स के नाल तुहाडी डेली एक्टिविटी लिमिट तो नहीं होंदी जा रही, तो यह असैस करी देने एक स्केल दे नाल कि अगर फर्ज़ करो कि इदा चो दो सिमटम्स होन तो यह पार्शली कंट्रोल्ड एस्थमा है, तीन ते चार सिमटम्स होन, तीन चार ही है ना टोटल, तो तीन या चार सिमटम्स होन तो यह मतलब है अनकंट्रोल्ड एस्थमा है। लेकिन अगर कोई भी सिमटम्स नहीं है जिस तरह तुसी ते मैं तो यह मतलब है सानू एस्थमा नहीं है या वैल कंट्रोल्ड एस्थमा है। असी दवाइया लै रहे हैं तो साड़ी यह चारों सिमटम्स बिल्कुल ठीक है, ना दिन नूं आंदी है ना राती आंदी है, सानू इनहेलर लैना भी नहीं पैंदा, तो नाले साड़ी लिमिटेशन ऑफ एक्टिविटी भी कोई नहीं है। तो यह मतलब है साडा एस्थमा या तो वैल कंट्रोल्ड है या है ही नहीं।
ਦੇਖੋ ਜੀ, ਇਹ ਜਿਹੜਾ ਸਿਮਟਮਸ ਹੈਗੀਆਂ ਨਾ, ਇਹ ਤਾਂ ਕਿਸੇ ਵੀ ਏਜ 'ਚ ਹੋ ਸਕਦੀਆਂ, ਲੇਕਿਨ ਟੈਕਨੀਕਲੀ ਸਪੀਕਿੰਗ ਕਿ ਅਗਰ ਐਸਥਮਾ ਤੁਸੀਂ ਡਾਇਗਨੋਜ਼ ਕਰਨਾ ਹੈ ਨਾ ਟੈਕਨੀਕਲੀ, ਤਾਂ ਇਹ 5 ਸਾਲ ਦੀ ਉਮਰ ਤੋਂ ਬਾਅਦ ਤੁਸੀਂ ਟੈਕਨੀਕਲੀ ਲੇਬਲ ਕਰਦੇ ਹੋ ਕਿ ਕਿਸੇ ਨੂੰ ਐਸਥਮਾ ਹੈਗਾ, ਅਤੇ 5 ਸਾਲ ਤੋਂ ਬਾਅਦ ਉਹ ਵਾਲੇ ਬੱਚੇ ਜਿਨ੍ਹਾਂ ਨੂੰ ਐਸਥਮਾ ਹੁੰਦਾ ਨਾ, ਉਹ ਹੁੰਦੇ ਨੇ ਜਿਨ੍ਹਾਂ ਨੂੰ ਜਦੋਂ ਪੈਦਾਇਸ਼ ਹੁੰਦੀ ਹੈ ਉਦੋਂ ਕੋਈ ਨਮੂਨੀਆ ਹੋ ਜਾਏ ਜਾਂ ਕੋਈ ਇਨਫੈਕਸ਼ਨ ਹੋ ਜਾਏ ਜਾਂ ਕੋਈ ਖੁਦਾ ਨਾ ਕਰੇ ਵੈਂਟੀਲੇਟਰ ਦੀ ਜ਼ਰੂਰਤ ਪੈ ਜਾਏ ਜਾਂ ਇਨਕਿਊਬੇਟਰ ਦੀ ਜ਼ਰੂਰਤ ਪੈ ਜਾਏ ਜਾਂ ਉਹ ਸੀਰੀਅਸ ਹੋ ਜਾਏ ਜਾਂ ਸਾਹ ਦਾ ਕੋਈ ਮਸਲਾ ਹੋ ਜਾਏ, ਅਤੇ ਫਿਰ ਉਹ ਵਾਲੇ ਬੱਚੇ ਆਮ ਤੌਰ 'ਤੇ 5 ਸਾਲ ਤੋਂ ਬਾਅਦ ਐਸਥਮਾ ਡਾਇਗਨੋਜ਼ ਹੋ ਜਾਂਦੇ ਨੇ, ਅਤੇ ਉਹ 11 ਸਾਲ ਦੀ ਉਮਰ ਤੱਕ ਆਮ ਤੌਰ 'ਤੇ ਡਾਇਗਨੋਸਿਸ ਆਫ ਐਸਥਮਾ ਪਰਜਿਸਟ ਕਰਦਾ ਅਤੇ ਉਹ ਰਹਿੰਦਾ ਐਸਥਮਾ, ਅਤੇ 11 ਸਾਲ ਤੋਂ ਬਾਅਦ ਆਮ ਤੌਰ 'ਤੇ ਐਸਥਮਾ ਜਿਹੜਾ ਹੈ ਨਾ ਤਕਰੀਬਨ 70% ਲੋਕਾਂ 'ਚ ਉਹ ਠੀਕ ਹੋ ਜਾਂਦਾ ਖੁਦ ਹੀ। ਉਹਦੀ ਵਜ੍ਹਾ ਸ਼ਾਇਦ ਇਹ ਹੋ ਸਕਦੀ ਹੈ ਕਿ ਲੰਗ ਡਿਵੈਲਪਮੈਂਟ ਫੇਜ਼ 'ਤੇ ਹੁੰਦੇ ਨੇ, ਅਤੇ ਉਹਦੀ ਡਿਵੈਲਪਮੈਂਟ ਦੇ ਦੌਰਾਨ ਇਹ ਕੋਈ ਇਨਫੈਕਸ਼ਨ ਹੁੰਦੀ ਹੈ ਅਤੇ ਜਿਹਦੇ ਨਾਲ ਸਟਰਕਚਰਲ ਡੈਮੇਜ ਹੋ ਜਾਂਦਾ ਥੋੜ੍ਹਾ, ਜੋ ਕਿ ਤੁਹਾਨੂੰ ਪਤਾ 11 ਸਾਲ ਦੀ ਉਮਰ ਤੱਕ ਚੇਂਜਿਸ ਇਨ ਦਾ ਲੰਗਸ ਜੋ ਹੈ ਸਟਰਕਚਰ 'ਚ ਉਹ ਆਉਂਦੀਆਂ ਰਹਿੰਦੀਆਂ, ਰਿਪੇਅਰ ਹੁੰਦਾ ਰਹਿੰਦਾ ਬਰਥ ਤੋਂ ਬਾਅਦ ਵੀ, ਅਤੇ ਉਹ ਰਿਪੇਰੇਸ਼ਨ ਹੋ ਜਾਂਦੀ ਹੈ ਜਿਹਦੀ ਵਜ੍ਹਾ ਨਾਲ ਐਸਥਮਾ ਜਿਹੜਾ ਹੈ 70% ਲੋਕਾਂ 'ਚ 11 ਸਾਲ ਦੀ ਉਮਰ ਤੋਂ ਬਾਅਦ ਆਪੇ ਹੀ ਠੀਕ ਹੋ ਜਾਂਦਾ। ਇਹ ਕੁਛ ਚੀਜ਼ਾਂ ਹੁੰਦੀਆਂ ਕਿਊਰੇਬਲ ਅਤੇ ਕੁਛ ਹੁੰਦੀਆਂ ਕੰਟਰੋਲੇਬਲ, ਅਤੇ ਇਹ ਕੰਟਰੋਲੇਬਲ ਪ੍ਰੋਬਲਮ ਹੈਗੀ ਹੈ। ਬਾਕੀ ਜੋ ਸਟਿਕ ਟੂ ਯੋਰ ਪੁਆਇੰਟ, ਇਹ ਕੰਟਰੋਲੇਬਲ ਹੈਗਾ ਜਾਂ ਕਿਓਰ ਮੁਮਕਿਨ ਹੈਗਾ, ਕਿਓਰ ਤਾਂ ਉਦੋਂ ਹੀ ਹੋਏਗਾ ਜਦ ਇਨਵਾਇਰਮੈਂਟਲ ਜੋ ਸਟਿਮੂਲੈਂਟਸ ਹੈਗੇ ਨੇ ਉਹ ਖਤਮ ਹੋਣਗੇ, ਤਾਂ ਫਿਰ ਤਾਂ ਕਿਓਰ ਹੋ ਗਿਆ ਅਸਥਮਾ ਦਾ, ਕਿਉਂਕਿ ਸਟਿਮੂਲੇਟਿੰਗ ਫੈਕਟਰਸ ਹੋਏਗੇ ਨੇ। ਲੇਕਿਨ ਇਹ ਕੰਟਰੋਲ ਹੀ ਕੀਤਾ ਜਾ ਸਕਦਾ ਪਾਕਿਸਤਾਨ 'ਚ, ਕਿਉਂਕਿ ਇਨਵਾਇਰਮੈਂਟਲ ਸਿਚੁਏਸ਼ਨ ਜਿਹੜੀ ਹੈ ਨਾ ਉਹ ਬਹੁਤ ਹੀ ਚੰਗੀ ਨਹੀਂ, ਅਤੇ ਕਿਓਰ ਮੁਸ਼ਕਲ ਹੈਗਾ ਜਦੋਂ ਤੱਕ ਇਹ ਸਟਿਮੂਲੇਟਿੰਗ ਫੈਕਟਰਸ ਖਤਮ ਨਹੀਂ ਹੁੰਦੇ। ਇਹਦੀ ਪ੍ਰੋਬਲਮ ਇਹ ਹੈਗੀ ਹੈ ਕਿ ਐਸਥਮਾ ਦੀ ਨਾ ਕੋਈ ਵਜ੍ਹਾ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਘਰ 'ਚ ਕੋਈ ਪਰਿੰਦੇ ਹੈਗੇ ਨੇ, ਦੀਮਕ ਹੈਗੀ ਹੈ, ਘਰ 'ਚ ਕੋਈ ਕੋਈ ਸਮੋਕਰ ਹੈਗਾ, ਜਾਂ ਕੋਈ ਗੰਦਮ ਦਾ ਕਾਰੋਬਾਰ ਕਰਦਾ, ਕੋਈ ਫੈਕਟਰੀ 'ਚ ਕੰਮ ਕਰਦਾ, ਹੁਣ ਤੁਸੀਂ ਪੋਲਿਊਸ਼ਨ ਸਮੋਗ ਵਾਲਾ ਹੈਗਾ ਮਾਮਲਾ, ਤੁਸੀਂ ਦੇਖਿਆ ਕਲੀਨਿਕ ਭਰ ਜਾਂਦੇ ਨੇ ਸਮੋਗ ਦੇ ਦਿਨਾਂ 'ਚ, ਕਿਉਂਕਿ ਸਮੋਗ ਬਹੁਤ ਜ਼ਿਆਦਾ ਹੁੰਦੀ ਹੈ, ਡਸਟ ਹੁੰਦੀ ਹੈ, ਪਾਰਟੀਕਲਸ ਹੁੰਦੇ ਨੇ ਜਿਹਦੀ ਵਜ੍ਹਾ ਨਾਲ ਜੋ ਇਨਹੇਲ ਕਰਦੇ ਨੇ ਉਹ, ਅਤੇ ਜਿਹਦੀ ਵਜ੍ਹਾ ਨਾਲ ਦਮਾ ਹੋ ਜਾਂਦਾ। ਅਗਰ ਤੁਸੀਂ ਪਾਕਿਸਤਾਨ ਦਾ ਆਈਸਲੈਂਡ ਦੇ ਨਾਲ ਜਾਂ ਕੈਨੇਡਾ ਦੇ ਨਾਲ ਜਾਂ USA ਦੇ ਨਾਲ ਮੁਕਾਬਲਾ ਕਰੋ, ਤਾਂ ਤੁਹਾਨੂੰ ਪਤਾ ਏਅਰ ਪੋਲਿਊਸ਼ਨ ਉੱਥੇ ਘੱਟ ਹੈਗੀ ਹੈ, ਅਤੇ ਉੱਥੇ ਐਸਥਮਾ ਦਾ ਇੰਸੀਡੈਂਸ ਵੀ ਘੱਟ ਹੈਗਾ, ਅਤੇ ਇਨਹੇਲੇਸ਼ਨਲ ਇੰਜਰੀ ਜਿਹੜੀ ਹੈ ਨਾ ਉਹ ਐਸਥਮਾ ਪੈਦਾ ਕਰਦੀ ਹੈ। ਅਗਰ ਤੁਸੀਂ ਇਹ ਪਾਕਿਸਤਾਨ 'ਚ ਜੋ ਇਨਵਾਇਰਮੈਂਟਲ ਜੋ ਇਮਰਾਨ ਖਾਨ ਸਾਹਿਬ ਨੇ ਵੀ ਇੱਕ ਇਨੀਸ਼ੀਏਟਿਵ ਬਿਲੀਅਨ ਟ੍ਰੀ ਦਾ ਲਿੱਤਾ ਹੈ, ਉਹ ਬੜਾ ਚੰਗਾ ਹੈ, ਐਸਥਮਾ ਇਹਦੇ ਨਾਲ ਥੱਲੇ ਜਾਏਗਾ, ਸਾਹ ਦੀਆਂ ਬਿਮਾਰੀਆਂ ਥੱਲੇ ਜਾਣਗੀਆਂ, ਬਹੁਤ ਅੱਛਾ ਇਨੀਸ਼ੀਏਟਿਵ ਹੈਗਾ। ਇਹਦੀ ਵਜ੍ਹਾ ਨਾਲ ਜਿਹੜੇ ਸਾਹ ਦੇ ਮਰੀਜ਼ ਹੈਗੇ ਨੇ ਉਹਨਾਂ 'ਚ ਡੈਫੀਨੇਟਲੀ ਕਮੀ ਮਹਿਸੂਸ ਕਰੋਗੇ ਤੁਸੀਂ ਆਉਣ ਵਾਲੇ ਵਕਤਾਂ 'ਚ, ਕਿਉਂਕਿ ਇਨਵਾਇਰਮੈਂਟਲ ਚੇਂਜ ਆ ਜਾਏਗਾ। ਅਤੇ ਬਜਾਏ ਇਸ ਲਈ ਕਿ ਤੁਸੀਂ ਜਿੰਨਾ ਪੈਸਾ ਤੁਸੀਂ ਦਵਾਈਆਂ ਅਤੇ ਹਸਪਤਾਲਾਂ 'ਤੇ ਸਿਰਫ ਐਸਥਮਾ ਦੇ ਇਲਾਜ ਵਾਸਤੇ ਤੁਹਾਨੂੰ ਜਿੰਨਾ ਪੈਸਾ ਚਾਹੀਦਾ ਹੁੰਦਾ ਨਾ, ਉਹਦੇ ਮੇਰਾ ਖਿਆਲ ਹੈ ਅੱਧੇ ਪੈਸਿਆਂ 'ਚ ਇਹ ਜਿਹੜਾ ਇਨਵਾਇਰਮੈਂਟਲ ਚੇਂਜ ਆਏਗਾ ਨਾ ਜਿਹੜਾ, ਉਹ ਬਹੁਤ ਸਾਰੀ ਸਾਹ ਦੀਆਂ ਬਿਮਾਰੀਆਂ ਨੂੰ ਥੱਲੇ ਲੈ ਜਾਏਗਾ। ਦੇਖੋ ਜੀ, ਐਸਥਮਾ ਦੇ ਬਾਰੇ 'ਚ ਨਾ ਬਹੁਤ ਸਾਰੀ ਮਿਸਨੋਮਰਸ ਹੈਗੀਆਂ, ਜਿਹਦੇ 'ਚ ਸਭ ਤੋਂ ਵੱਡਾ ਹਿੰਡਰੈਂਸ ਜੋ ਐਸਥਮਾ ਦੀ ਟ੍ਰੀਟਮੈਂਟ 'ਚ ਹੁੰਦਾ ਨਾ, ਉਹ ਮਰੀਜ਼ ਖੁਦ ਹੁੰਦਾ। ਜਦੋਂ ਉਹਨੂੰ ਕਿਹਾ ਜਾਂਦਾ ਕਿ ਤੁਸੀਂ ਇਨਹੇਲਰ ਦਾ ਇਸਤੇਮਾਲ ਕਰੋ, ਤਾਂ ਉਹ ਬਿਲਕੁਲ ਸਾਫ਼ ਇਨਕਾਰ ਕਰਦਾ ਕਿ ਜੇ ਇਨਹੇਲਰ ਲੱਗ ਗਿਆ ਤਾਂ ਮੈਨੂੰ ਕਦੀ ਲੈਣਾ ਨਹੀਂ ਹੈ। ਇਹੋ ਜਿਹੀ ਬਿਲਕੁਲ ਗਲਤ ਗੱਲ ਹੈ, ਇਹ ਇੰਝ ਬਿਲਕੁਲ ਨਹੀਂ ਹੁੰਦਾ। ਅਗਰ ਇਨਹੇਲਰ ਨਹੀਂ ਲਓਗੇ ਨਾ, ਤੁਹਾਡਾ ਐਸਥਮਾ ਠੀਕ ਨਹੀਂ ਹੋਏਗਾ। ਤੁਸੀਂ ਮੁਖਤਲਿਫ ਕਿਸਮ ਦੀ ਦਵਾਈਆਂ ਖਾਂਦੇ ਰਹੋਗੇ, ਜਿਹਦੀ ਵਜ੍ਹਾ ਨਾਲ ਗੁਰਦੇ ਅਤੇ ਮਿਹਦੇ ਅਤੇ ਉਲਟੀਆਂ ਇਹੋ ਜਿਹੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਸਾਈਡ ਇਫੈਕਟ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਡੋਜ਼ ਖਾਣ ਵਾਲੀ ਦਵਾਈ ਦੀ ਬਹੁਤੀ ਹੁੰਦੀ ਹੈ। ਲੇਕਿਨ ਜੋ ਇਨਹੇਲਰ ਹੁੰਦਾ, ਉਹਦੀ ਡੋਜ਼ ਘੱਟ ਹੁੰਦੀ, ਬਹੁਤ ਘੱਟ ਹੁੰਦੀ ਹੈ ਡੋਜ਼, ਮਾਈਕਰੋਗ੍ਰਾਮਸ 'ਚ ਹੁੰਦੀ ਹੈ, ਇੱਕ ਪੰਪ ਸੁਬਾਹ ਸ਼ਾਮ ਜਾਂ ਮੈਕਸੀਮਮ 2 ਪੰਪ ਸੁਬਾਹ ਸ਼ਾਮ ਲੈਣੇ ਹੁੰਦੇ ਨੇ, ਇੱਕ ਪੰਪ ਜਾਂ ਉਹਦੇ ਨਾਲ 2 ਪੰਪ ਬਾਜ਼ੂਕਾ ਤਾਂ ਐਡ ਆਨ ਹੋ ਜਾਂਦੇ, ਡਿਪੈਂਡ ਕਰਦਾ ਸਿਵਰਿਟੀ ਆਫ ਐਸਥਮਾ ਦੀ ਕੀ ਹੈ। ਹਾਲਾਂਕਿ ਐਮਰਜੈਂਸੀ 'ਚ ਵੀ ਮਰੀਜ਼ ਆਏ ਤਾਂ ਉਹ ਵੀ ਪੰਪ ਦੇ ਨਾਲ ਪੇਸ਼ੈਂਟ ਨੂੰ ਠੀਕ ਕੀਤਾ ਜਾ ਸਕਦਾ, ਜੋ ਕਿ ਅਸੀਂ ਨੈਬੂਲਾਈਜ਼ ਫਾਰਮ 'ਚ ਦਵਾਈਆਂ ਐਮਰਜੈਂਸੀ 'ਚ ਦਿੰਦੇ ਹਾਂ। ਅਤੇ ਪੰਪ ਜਿਹੜਾ ਹੈਗਾ ਨਾ, ਇਨਹੇਲਰ ਜਿਹੜਾ, ਇਹ ਬਹੁਤ ਜ਼ਰੂਰੀ ਹੈਗਾ ਕਿਸੇ ਵੀ ਪੇਸ਼ੈਂਟ ਜੋ ਕਿ ਐਸਥਮਾ ਨਾਲ ਸਫ਼ਰ ਕਰ ਰਿਹਾ ਉਹਨੂੰ ਟ੍ਰੀਟ ਕਰਨ ਵਾਸਤੇ। ਉਹਦੇ ਨਾਲ ਕੁਝ ਦਵਾਈਆਂ ਵੀ ਹੁੰਦੀਆਂ ਨੇ, ਕੁਝ ਸਟੀਰੋਇਡਸ ਵੀ ਹੁੰਦੇ ਨੇ। ਹੁਣ ਸਟੀਰੋਇਡਸ ਵਾਸਤੇ ਵੀ ਲੋਕ ਬੜੇ ਸਸਪੀਸ਼ੀਅਸ ਨੇ, ਕੋਈ ਪੜ੍ਹੇ ਲਿਖੇ ਲੋਕ ਕਹਿੰਦੇ ਨੇ ਸਟੀਰੋਇਡਸ ਤਾਂ ਮੈਂ ਖਾਣੇ ਨਹੀਂ, ਕਿਉਂਕਿ ਸਾਈਡ ਇਫੈਕਟ ਬਹੁਤ ਹੈ, ਖਾਸ ਤੌਰ 'ਤੇ ਖਵਾਤੀਨ, ਉਹ ਕਹਿੰਦੇ ਜੀ ਵਜ਼ਨ ਵੱਧ ਜਾਂਦਾ, ਅਤੇ ਵਜ਼ਨ ਵੱਧ ਜਾਂਦਾ ਅਤੇ ਪਹਿਲੇ ਹੀ ਵਜ਼ਨ ਬਹੁਤਾ ਹੋਏ ਤਾਂ ਹੋਰ ਵੱਧ ਜਾਏਗਾ ਵਜ਼ਨ। ਅਤੇ ਇਹ ਚੂੰਕਿ ਨਾ ਇਹ ਅਗਰ ਐਸਥਮਾ ਠੀਕ ਨਾ ਹੋਇਆ, ਅਤੇ ਐਸਥਮਾ ਠੀਕ ਨਾ ਹੋਇਆ ਤਾਂ ਇਹ ਪਰਮਾਨੈਂਟਲੀ ਫਿਕਸਡ ਐਸਥਮਾ ਫਿਰ ਬਣ ਜਾਂਦਾ, ਫਿਰ ਉਹ ਦਵਾਈਆਂ ਦੇਣ ਨਾਲ, ਇਨਹੇਲਰ ਦੇਣ ਨਾਲ, ਦਾਖਲ ਹੋਣ ਨਾਲ, ਨੈਬੂਲਾਈਜ਼ ਕਰਨ ਨਾਲ ਵੀ ਉਹ ਬਿਹਤਰੀ ਬਹੁਤੀ ਨਹੀਂ ਆਉਂਦੀ, ਆਉਂਦੀ ਹੈ ਤਾਂ ਲੇਟ ਆਉਂਦੀ ਹੈ, ਲੇਕਿਨ ਦੁਬਾਰਾ ਦੁਬਾਰਾ ਅਟੈਕ ਵੀ ਆ ਜਾਂਦੇ ਨੇ। ਇਸ ਲਈ ਇਹ ਬੜਾ ਜ਼ਰੂਰੀ ਹੈਗਾ ਕਿ ਟ੍ਰੀਟਮੈਂਟ ਜਿਹੜੀ ਹੈ ਨਾ ਉਹ ਡਾਕਟਰ ਦੇ ਮਸ਼ਵਰੇ ਦੇ ਨਾਲ, ਅਤੇ ਖਾਸ ਤੌਰ 'ਤੇ ਉਹ ਬੰਦਾ ਜੋ ਕਿ ਐਸਥਮਾ 'ਚ ਟ੍ਰੇਨਡ ਹੈਗਾ,
ਖਾਸ ਤੌਰ 'ਤੇ ਰੈਸਪੀਰੇਟਰੀ ਫਿਜ਼ੀਸ਼ੀਅਨ, ਜੈਸੇ ਮੈਂ ਇੱਕ ਮਾਈਸੈਲਫ ਪਲਮੋਨੋਲੋਜਿਸਟ ਹੈਗਾ, ਦੇ ਕੈਨ ਡੀਲ ਐਸਥਮਾ ਬੈਟਰ ਦੈਨ ਐਨੀ ਆਫ ਦਾ ਡਾਕਟਰਸ ਵਿਚ ਆਰ ਪ੍ਰੈਜੈਂਟ ਔਨ ਐਨੀ ਅਦਰ ਸਪੈਸ਼ਲਿਟੀਜ਼। ਦੇਖੋ ਜੀ, ਇਹ ਜਿਹੜੀ ਸ਼ਰਾਬ ਪੂਰੇ ਦੁਨੀਆ 'ਚ ਹੈਗੀ ਨਾ, ਉਹ 7-11% ਹੈਗੀ ਹੈ, ਲੇਕਿਨ ਪਾਕਿਸਤਾਨ 'ਚ ਜੋ ਇੱਕ ਡਾਟਾ ਅਵੇਲੇਬਲ ਹੈਗਾ ਉਹਦੇ ਮੁਤਾਬਿਕ ਤਕਰੀਬਨ 4.3% ਜੋ ਹੈ ਐਸਥਮਾ ਦੇ ਲੋਕ ਹੈਗੇ ਨੇ ਆਊਟ ਆਫ 1 ਲੱਖ, ਅਤੇ ਇਹ ਇੱਕ ਵੱਡੀ ਸ਼ਰ੍ਹਾ ਹੈਗੀ ਹੈ। ਇਹਦੇ 'ਚ ਬਹੁਤ ਸਾਰੇ ਉਹ ਵੀ ਲੋਕ ਹੈਗੇ ਨੇ ਜੋ ਕਿ ਮਿਸਡਾਇਗਨੋਸਿਸ ਆਫ ਐਸਥਮਾ ਦੇ ਨਾਲ ਵੀ ਇਨਕਲੂਡ ਕੀਤੇ ਹੋਣਗੇ। ਬਿਲਕੁਲ ਪਿਓਰ ਡਾਇਗਨੋਸਿਸ ਆਫ ਐਸਥਮਾ ਵਾਸਤੇ ਕੁਝ ਟੈਸਟ ਚਾਹੀਦੇ ਨੇ, ਉਹ ਟੈਸਟ ਕਰਨ ਤੋਂ ਬਾਅਦ ਤੁਸੀਂ ਡਾਇਗਨੋਜ਼ ਕਰਦੇ ਹੋ ਕਿ ਮਰੀਜ਼ ਨੂੰ ਦਮੇ ਦਾ ਮਸਲਾ ਹੈਗਾ। ਅਤੇ ਸੇਫਲੀ ਸਪੀਕਿੰਗ ਅਬਾਊਟ 4-5% ਜਿਹੜੇ ਨੇ ਉਹ ਐਸਥਮਾ ਦੇ ਮਰੀਜ਼ ਹੁੰਦੇ ਨੇ। ਐਸਥਮਾ ਅਗਰ ਚੰਗੀ ਤਰ੍ਹਾਂ ਮੈਨੇਜ ਕੀਤਾ ਜਾਏ ਬਾਏ ਅ ਪ੍ਰੋਪਰ ਫਿਜ਼ੀਸ਼ੀਅਨ, ਤਾਂ ਐਸਥਮਾ 'ਚ ਮੌਤ ਦੇ ਚਾਂਸਿਸ ਘੱਟ ਹੀ ਹੁੰਦੇ ਨੇ, ਕਿਉਂਕਿ ਐਸਥਮਾ ਅਗਰ ਇੱਕ ਅਰਲੀ ਸਟੇਜ 'ਚ ਆਉਂਦਾ ਹੈ ਮਰੀਜ਼, ਅਤੇ ਅਗਰ ਇਨਹੇਲਰ ਦੇ ਦਈਏ ਔਰ ਥੋੜ੍ਹਾ ਕੋਰਸ ਆਫ ਸਟੀਰੋਇਡ ਦੇ ਕੇ ਇਹਨੂੰ ਸੈਟਲ ਡਾਊਨ ਬੜੇ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਇਹ ਮਰੀਜ਼ 'ਤੇ ਵੀ ਡਿਪੈਂਡ ਕਰਦਾ ਹੈ ਕਿ ਉਹ ਕਦੋਂ ਆਉਂਦਾ ਹੈ। ਅਗਰ ਬਹੁਤ ਫਰਜ਼ ਕਰੋ ਕਿ ਐਮਰਜੈਂਸੀ 'ਚ ਉਹ ਲੈਂਡ ਕਰਦਾ ਤਾਂ ਉਹ ਸਵੀਅਰ ਅਟੈਕ ਦੇ ਨਾਲ ਹੈਗਾ, ਹੱਥ ਪੈਰ ਨੀਲੇ ਹੋ ਗਏ ਨੇ, ਸਾਹ ਨਹੀਂ ਆਉਂਦਾ ਪਿਆ, ਛਾਤੀ ਫੁੱਲ ਗਈ ਹੈ, ਅਤੇ ਕੰਪਲੀਕੇਸ਼ਨਸ ਦੇ ਨਾਲ ਬਾਜ਼ੂਕਾਤ ਆਉਂਦਾ, ਅਤੇ ਉਹਨੂੰ ਫਿਰ ਟ੍ਰੀਟ ਕਰਨਾ ਨਾ ਮੁਸ਼ਕਲ ਹੁੰਦਾ। ਐਮਰਜੈਂਸੀ 'ਚ ਜਦੋਂ ਬਹੁਤ ਅਨਕੰਟਰੋਲਡ ਐਸਥਮਾ ਜੋ ਕਦੀ ਇਲਾਜ ਹੀ ਨਹੀਂ ਕਰਾਇਆ ਜਿੰਨੇ, ਉਹ ਐਮਰਜੈਂਸੀ ਲੈਣ ਉਹਨੂੰ ਬਚਾਉਣਾ ਮੁਸ਼ਕਲ ਹੁੰਦਾ। ਲੇਕਿਨ ਸ਼ਰ੍ਹਾ ਜਿਹੜੀ ਐਸਥਮਾ ਦੀ ਹੈਗੀ ਹੈ ਅਮਵਾਦ ਦੀ, ਉਹ ਘੱਟ ਹੀ ਅਗਰ ਚੰਗੇ ਤਰੀਕੇ ਨਾਲ ਪੂਰੀ ਦੁਨੀਆ 'ਚ ਜਿਸ ਤਰ੍ਹਾਂ ਮੈਨੇਜ ਕੀਤਾ ਜਾਂਦਾ ਉਹ ਕਰੀਏ, ਅਤੇ ਐਸਥਮਾ ਇਜ਼ ਅ ਵੈਰੀ ਰਿਵਰਸੀਬਲ ਡਿਜ਼ੀਜ਼ ਐਂਡ ਵੈਰੀ ਟ੍ਰੀਟੇਬਲ ਡਿਜ਼ੀਜ਼। ਬਹੁਤ ਸਾਰੀ ਮਿਸਕਨਸੈਪਸ਼ਨਸ ਹੈਗੀਆਂ, ਅਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਤੁਹਾਡੇ ਚੈਨਲ ਦਾ ਵੀ, ਕਿ ਤੁਸੀਂ ਇਸ ਮਿਸਕਨਸੈਪਸ਼ਨ ਨੂੰ ਜਿਹੜਾ ਨਾ ਦੂਰ ਕਰਨ ਵਾਸਤੇ ਪਬਲਿਸਾਈਜ਼ ਕਰ ਰਹੇ ਹੋ, ਕਿ ਲੋਕਾਂ ਨੂੰ ਪਤਾ ਲੱਗੇ ਕਿ ਐਸਥਮਾ ਜਿਹੜੀ ਹੈ, ਪਹਿਲੀ ਤਾਂ ਮਿਸਕਨਸੈਪਸ਼ਨ ਹੈਗੀ ਹੈ ਕਿ ਡਾਕਟਰ 'ਤੇ ਯਕੀਨ ਕਰੋ, ਕਿਉਂਕਿ ਡਾਕਟਰ ਜਿਹੜਾ ਹੈਗਾ ਉਹ ਟ੍ਰੇਨਡ ਹੈਗਾ, ਅਤੇ ਡਾਕਟਰ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਦਾ ਕਿ ਐਸਥਮਾ ਨੂੰ ਕਿਸ ਤਰ੍ਹਾਂ ਤੁਸੀਂ ਟ੍ਰੀਟ ਕਰ ਸਕਦੇ ਹੋ। ਅਤੇ ਉਹ ਡਾਕਟਰ 'ਤੇ ਜੋ ਟਰੱਸਟ ਹੈਗਾ ਨਾ, ਉਹ ਮਰੀਜ਼ ਦਾ ਬੜਾ ਜ਼ਰੂਰੀ ਹੈਗਾ, ਕਿ ਇਹ ਬਹੁਤ ਮਿਸਕਨਸੈਪਸ਼ਨ ਹੈ ਕਿ ਡਾਕਟਰ ਸਾਹਿਬ ਜਿਹੜੇ ਹੈਗੇ ਨੇ ਨਾ, ਉਹ ਪਤਾ ਨਹੀਂ ਕੋਈ ਇਹੋ ਜਿਹੀਆਂ ਦਵਾਈਆਂ ਦਿੰਦੇ ਜਿਹਦੇ ਸਾਈਡ ਇਫੈਕਟ ਬਹੁਤ ਨੇ, ਜਾਂ ਇਨਹੇਲਰ ਦਿੰਦੇ ਨੇ ਅਤੇ ਕੋਈ ਉਹਦੇ ਨਾਲ ਉਹ ਲੱਗ ਜਾਂਦਾ ਹੈ ਅਤੇ ਉਹ ਸਾਰੀ ਜ਼ਿੰਦਗੀ ਚੱਲਦਾ ਰਹਿੰਦਾ। ਇਹ ਬਹੁਤ ਬੜੀ ਮਿਸਕਨਸੈਪਸ਼ਨ ਹੈਗੀ ਹੈ। ਪਹਿਲੀ ਤਾਂ ਟਰੱਸਟ ਯੋਰ ਡਾਕਟਰ, ਨੰਬਰ 1। ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਇਨਹੇਲਰ ਹੈਗੇ ਨੇ, ਇੱਕ ਦਫ਼ਾ ਐਸਥਮਾ 'ਚ ਸਟਾਰਟ ਕਰ ਲਏ ਤਾਂ ਸਾਰੀ ਜ਼ਿੰਦਗੀ ਲੱਗੇ ਹੀ ਰਹਿਣਗੇ, ਇਹ ਵੀ ਬਿਲਕੁਲ ਗਲਤ ਹੈਗਾ, ਇੰਜ ਨਹੀਂ ਹੁੰਦਾ। ਜਦੋਂ ਮਰੀਜ਼ ਬਿਹਤਰ ਹੋ ਜਾਂਦਾ ਅਤੇ ਆਹਿਸਤਾ ਆਹਿਸਤਾ ਇਨਹੇਲਰ ਦੀ ਡੋਜ਼ ਘੱਟਦੀ ਜਾਂਦੀ ਹੈ, ਅਤੇ ਇਨਹੇਲਰ ਨੂੰ ਅਸੀਂ ਆਹਿਸਤਾ ਆਹਿਸਤਾ ਬੰਦ ਵੀ ਕਰ ਸਕਦੇ ਹਾਂ। ਤੀਸਰੀ ਗੱਲ ਹੈਗੀ ਕਿ ਮਰੀਜ਼ ਨੂੰ ਅਗਰ ਦਮਾ ਹੋ ਗਿਆ ਤਾਂ ਮਰੀਜ਼ ਬਾਅਦ ਅਨਾਊਂਸ ਕਰੋ ਨਾ ਤੁਹਾਨੂੰ ਐਸਥਮਾ ਦਾ ਮਸਲਾ, ਮਰੀਜ਼ ਰੋਣਾ ਲੱਗ ਪੈਣ ਕਿ ਐਸਥਮਾ ਹੈਗਾ ਅਤੇ ਮੇਰੀ ਵਾਲਦਾ ਨੂੰ ਵੀ ਸੀ ਅਤੇ ਵਾਲਦ ਸਾਹਿਬ ਨੂੰ ਵੀ ਸੀ, ਅਤੇ ਉਹ ਤਾਂ ਜ਼ਿੰਦਾ ਨਹੀਂ ਰਹਿ ਸਕੇ ਐਸਥਮਾ ਦੀ ਵਜ੍ਹਾ, ਅਤੇ ਬੜੀ ਖਤਰਨਾਕ ਬਿਮਾਰੀ, ਇਹੋ ਜਿਹੀ ਗੱਲ ਨਹੀਂ ਹੈਗੀ। ਐਸਥਮਾ ਡੈਫੀਨੇਸ਼ਨ ਵੇਖੀਏ ਤਾਂ ਐਸਥਮਾ ਇਜ਼ ਅ ਰਿਵਰਸੀਬਲ ਡਿਜ਼ੀਜ਼, ਅਤੇ ਇਹ ਇਨਹੇਲਰਸ ਦੇ ਨਾਲ, ਦਵਾਈਆਂ ਦੇ ਨਾਲ ਰਿਵਰਸ ਹੋ ਜਾਂਦੀ ਹੈ। ਤੀਸਰੀ ਗੱਲ ਹੈਗੀ ਹੈ ਕਿ ਅਗਰ ਕੋਈ ਮਰੀਜ਼ ਐਸਥਮਾ ਦਾ ਹੈਗਾ, ਅਤੇ ਉਹ ਨਾਲੇ ਘਰ 'ਚ ਪਰਿੰਦੇ ਵੀ ਰੱਖੇ ਹੋਏ ਦੇ ਨੇ, ਅਤੇ ਅਗਰ ਪਰਿੰਦੇ ਹੈਗੇ ਨੇ, ਅਤੇ ਇਹ ਪਰਿੰਦੇ ਜਿਹੜੇ ਹੈ ਕੱਢਣੇ ਬੜੇ ਜ਼ਰੂਰੀ ਹੈਗੇ ਨੇ, ਉਹ ਮਿਸਕਨਸੈਪਸ਼ਨ ਹੈ ਕਿ ਇਹ ਜਨਾਬ ਇਹਦੇ ਨਾਲ ਕੋਈ ਮਸਲਾ ਨਹੀਂ ਹੁੰਦਾ। ਤੀਸਰੀ ਚੌਥੀ ਗੱਲ ਹੈਗੀ ਹੈ ਕਿ ਅਗਰ ਐਸਥਮਾ ਹੈਗਾ ਤਾਂ ਤੁਸੀਂ ਦੁੱਧ, ਲੱਸੀ, ਦਹੀਂ ਵਗੈਰਾ ਕੁਛ ਨਹੀਂ ਖਾ ਪੀ ਸਕਦੇ, ਠੰਡੀਆਂ ਚੀਜ਼ਾਂ ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਜੋ ਕਿ ਹਾਲਾਂਕਿ ਮਰੀਜ਼ ਦੇ ਨਾਲ ਐਸਥਮਾ ਦੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈਗਾ, ਉਹ ਖਾਣਾ ਪੀਣਾ ਛੱਡ ਦਿੰਦਾ। ਇੱਕ ਤਾਂ ਸਾਹ ਦਾ ਮਸਲਾ ਹੁੰਦਾ, ਉੱਤੋਂ ਖਾਣਾ ਪੀਣਾ ਛੱਡ ਦਿੰਦਾ, ਜਿਹਦੀ ਵਜ੍ਹਾ ਨਾਲ ਮਰੀਜ਼ ਦੀ ਹਾਲਤ ਹੋਰ ਖਰਾਬ ਹੁੰਦੀ ਹੈ ਅਤੇ ਹੋਰ ਕਮਜ਼ੋਰ ਹੁੰਦਾ ਅਤੇ ਵਜ਼ਨ ਵੀ ਘੱਟ ਹੋਣਾ ਸ਼ੁਰੂ ਹੋ ਜਾਂਦਾ, ਅਤੇ ਇਹ ਬਹੁਤ ਸਾਰੀ ਮਿਸਕਨਸੈਪਸ਼ਨਸ ਹੈਗੀਆਂ। ਦੂਸਰੀ ਗੱਲ ਹੈਗੀ ਹੈ ਕਿ ਇਹ ਵਾਲਾ ਮਰੀਜ਼ ਜਿਹਨੂੰ ਦਮਾ ਹੈਗਾ ਅਤੇ ਉਹਦੇ ਬੱਚਿਆਂ ਨੂੰ ਵੀ ਹੋ ਜਾਏਗਾ, ਇੰਝ ਦੀ ਬਿਲਕੁਲ ਕੋਈ ਗੱਲ ਨਹੀਂ। ਅਗਰ ਦਮੇ ਦਾ ਮਰੀਜ਼ ਇੱਥੇ ਬੈਠਾ ਹੈ, ਅੱਜ ਕੱਲ੍ਹ ਕੋਵਿਡ ਦਾ ਸੀਜ਼ਨ ਹੈ, ਉਹ ਖੰਘਦਾ, ਅਤੇ ਇਹਦਾ ਮਤਲਬ ਹੈ ਕਿ ਉਹਨੂੰ ਕੋਵਿਡ ਹੈਗਾ, ਹਾਲਾਂਕਿ ਇਹੋ ਜਿਹੀ ਕੋਈ ਗੱਲ ਨਹੀਂ ਕਿ ਅਗਰ ਖੰਘਦਾ ਪਿਆ ਅਤੇ ਦਮੇ ਦਾ ਮਸਲਾ ਹੈਗਾ ਅਤੇ ਦਮਾ ਹੀ ਹੈਗਾ, ਕੋਵਿਡ ਇੱਕ ਬਿਲਕੁਲ ਹੀ ਮੁਖਤਲਿਫ ਬਿਮਾਰੀ ਹੈਗੀ ਹੈ। ਅਤੇ ਤੀਸਰੀ ਆਖਰੀ ਗੱਲ ਮੈਂ ਵੀ ਐਡ ਕਰਦਾ ਜਾਂਦੇ ਜਾਂਦੇ ਕਿ ਦਮੇ ਦਾ ਜਿਹੜਾ ਮਰੀਜ਼ ਹੈਗਾ, ਇਹ ਦਮਾ ਦੂਜੇ ਨੂੰ ਨਹੀਂ ਲਾ ਸਕਦਾ। ਅਗਰ ਉਹਨੂੰ ਦਮਾ ਹੈ ਤਾਂ ਇਹ ਨਹੀਂ ਹੋ ਸਕਦਾ ਕਿ ਉਹ ਦੂਜੇ ਨੂੰ ਲਾ ਦੇ, ਅਤੇ ਇਸ ਤਰ੍ਹਾਂ ਤਾਂ ਫਿਰ ਅਗਰ ਲੱਗ ਜਾਵੇ ਤਾਂ ਇਹਦੇ ਇੰਝ ਤਾਂ ਸਾਰੇ ਡਾਕਟਰਾਂ ਨੂੰ ਵੀ ਦਮਾ ਹੀ ਹੋ ਜਾਏ, ਕਿਉਂਕਿ ਉਹ ਦਮੇ ਦੇ ਮਰੀਜ਼ ਬਹੁਤਾ ਵੇਖਦੇ ਰਹਿੰਦੇ ਨੇ। ਇਹੋ ਜਿਹੀ ਗੱਲ ਨਹੀਂ ਹੈਗੀ। ਬਹੁਤ ਸਾਰੀ ਮਿਸਕਨਸੈਪਸ਼ਨ ਹੋਰ ਵੀ ਹੈਗੀਆਂ, ਜਿਸ ਤਰ੍ਹਾਂ ਧੂਣੀ ਦੇ ਨਾਲ ਲੋਕ ਜਿਹੜੇ ਦਮੇ ਦਾ ਇਲਾਜ ਕਰਦੇ ਨੇ, ਫਿਰ ਸਟੀਮ ਲੈਣੀ ਸ਼ੁਰੂ ਕਰ, ਇਹ ਮਿਸਕਨਸੈਪਸ਼ਨਸ ਹੈਗੀਆਂ ਕਿ ਕੁਛ ਲੋਕ ਹੈਗੇ ਨੇ ਦਮੇ ਦੇ ਇਲਾਜ ਵਾਸਤੇ ਕੋਈ ਖਜੂਰਾ ਖਾਂਦੇ ਨੇ, ਕੋਈ ਅਜੀਬ ਕਾਹਵੇ ਸ਼ਾਵੇ ਪੀਣੇ ਸ਼ੁਰੂ ਕਰ ਦਿੰਦੇ ਨੇ, ਅਤੇ ਗਰਮ ਪਾਣੀ ਪੀਣਾ ਸ਼ੁਰੂ ਕਰਦੇ ਨੇ, ਅਤੇ ਗਰਮ ਮਸ਼ਰੂਬ ਪੀਣੇ ਸ਼ੁਰੂ ਕਰਦੇ ਨੇ। ਇਹ ਬਹੁਤ ਸਾਰੀ ਮਿਸਕਨਸੈਪਸ਼ਨਸ ਪਾਕਿਸਤਾਨ 'ਚ ਐਗਜ਼ਿਸਟ ਕਰਦੀਆਂ ਜੋ ਕਿ ਬਿਲਕੁਲ ਗਲਤ ਹੈਗੀਆਂ। ਦਮਾ ਇੱਕ ਬਹੁਤ ਸਿੰਪਲ ਬਿਮਾਰੀ ਹੈ ਜਿਹਦੇ 'ਚ ਖਾਂਸੀ ਆਉਂਦੀ ਹੈ, ਸਾਹ ਖਰਾਬ ਹੁੰਦਾ ਹੈ,
सीटियां बोलदियां ते छाती च पास कोई टाइटनेस होंदी, चार सिम्पटम्स आ जाण तुहानू दमै, थोड़ा जिहा इलाज कराओ ते चंगे वेले ठीक हो जाओ। अच्छा, मैं बड़ी इंट्रस्टिंग गल तुहानू दस्सां कि जो सह के मरीज़ है ना, जिस तरह COPD के मरीज़ ने, दमे के मरीज़ ने, ILD के पेशेंट जिन्हें फेफड़े ज़्यादा आ जाता है, मैं बड़े घट पेशेंट यहोजे वेखे ने जो कि जिन्हों कोविड होया हो। तो मेरा यह ख्याल है परसनली कि जोड़ा रिकमेंडेशन या टैक्स की गल नहीं मैं कर रहा, मैं अपना अपनी गल कर रहा, मेरा अपना एक्सपीरियंस, क्योंकि असी मदर ऑफ कोविड से रेंदे हैं, इतने म्यो अस्पताल एक व्डा हब है कोविड का, असी यह अपनी एक्सपीरियंस किया कि वो वाले मरीज़ जिन्होंने पुराने सह के मसले ने उन्होंने कोविड घट गया। तो यदि रीज़न की है मैं भी नहीं पता, हले दुनिया में एक्सपोज कर जरूरत हैगी है कि क्योंकि साढ़े इस वे तकरीबन 280 मरीज़ दाखिल है, तो बहुत घट मरीज़ है जो पहले सह के मसले से जिन्होंने, तो कोविड तो दमा आपस किंज लिंक है, लेकिन यह हार्ड एंड फास्ट नहीं है किसी दमा है तो उन्होंने कोविड नहीं हो सकता, यह गल नहीं। मरीज़ जोड़े है वो इम्यूनो सप्रैसड है, अगर फर्ज करो स्टीरोइड्स लै रहे हैं, तो स्टीरोइड की वजह नाल तुहानू पता कूह के मुताफत थोड़ी घट जाती है, तो कूह के मुदाफत घटन नाल कोविड हो सकता है। अगर तुहाडा एक्सपोजर बहुत ज़्यादा है कोविड के मरीजों उन्होंने हो सकता, तो दमे तो सह के मरीजों की भी उही सारी प्रोटैक्शन हैगी है जिस तरह किसी एक आम आदमी की प्रोटैक्शन होंगी। दूसरी गल एज़ फार एज़ ट्रीटमेंट इज़ कंसर्न, तो दमा अगर किसी है तो उन्होंने कोविड हो गया तो कोविड का पूरा इलाज कराओ, लेकिन दमे का इलाज ना छोड़ो, वो तुसी पूरा दमे का इलाज उस तरह ही करते रहना है जिस तरह तुसी कोविड तो पहले किया। तो यह सिर्फ दमे वास्ते नहीं है, यह दिल के मरीजों वास्ते भी है, सह के मरीजों वास्ते भी है, शुगर के मरीजों वास्ते भी है, जो दूजी बीमारी हैगी है वह इलाज करते रहो, नाल अगर कोविड हो गया तो वह इलाज भी चंगी तरह करो ताकि दोवें बीमारियां कंट्रोल च आ जाए। इंटरनेशनल डेज़ बड़े इंपोर्टेंट होंगे ने, इनू सैलीब्रेट सिर्फ नहीं करना चाहिए है, लोअर लैवल तक जरा लोगों इनू तुहाडा मैसेज पहुँचना चाहिए है। अगर यह लोअर लैवल तक मैसेज पहुँच जाता है लेकिन लोग अमल नहीं करते तो यह मतलब है इंटरनेशनल डे इफेक्टिव नहीं है, कोई और चीज़ करनी पेगी, क्योंकि अगर इंटरनेशनल डे सैलीब्रेशन सिर्फ जरूरी नहीं हैगी, लोग एजुकेट होने बड़े जरूरी है। हुण बहुत असी थोड़े वहमी भी है कि अगर एक रिकमेंडेशन हो गई है, एक गाइडलाइन बन गई है, एक अगर फैक्ट साबित हो गया, उन्हूं बार बार इन्वेंट करन दी जरूरत नहीं है, उदे ते हुण अमल करन दी जरूरत हैगी। तो एक बहुत इंपोर्टेंट गल ए भी हैगी कि इंटरनेशनल डे मनान वास्ते लोग दुनिया च जिहड़ी है सैमीनार्स वगैरह करते हैं, कोविड की वजह से सारे लोग ऑनलाइन मरकूज़ हो गए हैं, तो इंटरव्यू के लैवल पर मरकूज़ हो गए हैं। पहले असी इंज करते सी कि असी क्लासा लेंदे सी, सैमीनार करते सी, कोई एक छोटा जलसा जिहा करके दमे की आगाही देंदे सी, वॉक करते सी, लोगों नू अस्थमा दा ना पता लग जाता सी कि दमा जोड़ा है वो वास्ते वॉक हो रही है, तो एक बड़ी इंपोर्टेंट बीमारी हैगी है, तो उन्होंने ट्रीट भी टाइम पर कर लेना चाहिए। तो इस तरीके दे नाल अगर लोगों नू असी देने ना शऊर, तो यह बड़ा जरूरी है, तो दमे नू कंट्रोल करन वास्ते एहोजियां चीज़ां एक्टिविटीज़ जो कि पॉजिटिव है बहुत ज़्यादा इंपोर्टेंट होंगी है, जिस तरह TV हो गया, रेडियो हो गया, प्रिंट मीडिया हो गया, यूट्यूब चैनल, सोशल मीडिया हो गया, लोग जोड़े ने इनू जो कि अफेक्टेड होंगे ने, जाहिर है उही अप्रोच करते हैं, जो कि अफेक्ट जिन्होंने नहीं होंगे ना वो इंट्रस्टिड नहीं होंगे इन चीज़ा सुनने वास्ते, किस तरह उन्होंने कन्ना चली गल पहुँचाई जाए, यह सानू बह के सोचना चाहिए, तो कोई ऐसा इंतजाम भी करना चाहिए अदर दैन द इंटरनेशनल डे जिंद वजह नाल इनू चंगे तरीके कंट्रोल किया जा सके। जो दमे के पेशेंट के नाल रहिंदे ना, जिस तरह लोगों नू ना बड़ा शौक होंदा है कबूतर रखन दा, ते बहुत सारे परिंदे वगैरह अपने नाल रखन दा, ते ओला मरीज़ जो तुहाडा छोटा भाई है, तुहाडी नूँह है, तुहाडा बेटा है, ते उन्नू दमा हैगा, पोतरा हैगा उन्नू दमा हैगा, ते तुसी परिंदे, तोते, बर्ड्स, बच्चियां नू परफ्यूम लाना, मतलब यह चीज़ा जिहड़ी है ना यह बड़ी जरूरी हैगियां, यह तुसी नाल रह रहे हो ते तुसी 50% दमे नू कंट्रोल कर सकते हो, क्योंकि यह कंट्रोलेबल चीज़ें है। परिंदे है उन्होंने पिंजरे च बंद करके कमरे च अंदर वाड़े है, तो मरीज़ दमे का भी अंदर है, तो वह जो अपने पर वगैरह हिलाता है ना जो परिंदे है ने, वो हज़ारों किस्म की जरासीम, मिट्टी, डस्ट वगैरह जी हवा च आ जाती है। मरीज़ कहते हैं वो जी तोते परिंदे तो बहर है, उदो एयर करंट्स जोड़े ना हवा चलती है, जो वो सारी जी है उन्होंने पोल्यूशन वो सारी कमरिया च लै आता है, तो वो मरीज़ इनहेल करता है, तो उन्होंने दमे का अटैक आ जाता है। तो जरूरी नहीं है कि परिंदे वगैरह जोड़े ने कमरे च वाड़ के रखोगे तो
ਅਸਥਮਾ ਹੋਏਗਾ, ਉਹ ਬਾਹਰ ਵੀ ਹੋਏ ਫਿਰ ਵੀ ਹੋ ਜਾਣ, ਅਤੇ ਇਹ ਜਿਹੜੇ ਨਾਲ ਹੈਗੇ ਨੇ ਇਹ ਬਹੁਤ ਤੁਹਾਨੂੰ ਪਤਾ ਨੇ ਹੈੱਡ ਆਫ ਦਾ ਫੈਮਿਲੀ ਮੈਂਬਰਸ ਹੁੰਦੇ ਨੇ, ਅਤੇ ਅਗਰ ਦਾਦਾ ਜੀ ਹੈਗੇ ਨੇ ਉਹਨਾਂ ਨੂੰ ਸ਼ੌਕ ਹੈ ਪਰਿੰਦੇ ਰੱਖਣ ਦਾ, ਹੁਣ ਕੋਈ ਦੁਨੀਆਂ ਦੀ ਤਾਕਤ ਨਹੀਂ ਜੋ ਪਰਿੰਦੇ ਬਾਹਰ ਕੱਢ ਸਕੇ ਦਾਦਾ ਜੀ ਤੋਂ ਇਲਾਵਾ, ਅਤੇ ਇਹ ਜ਼ਰੂਰੀ ਹੈਗਾ ਕਿ ਜੋ ਉਹਨਾਂ ਦੇ ਨਾਲ ਰਹਿੰਦੇ ਨੇ ਉਹ ਇਸ ਚੀਜ਼ ਦਾ ਖਿਆਲ ਕਰਨ ਕਿ ਇਹ ਚੀਜ਼ਾਂ ਉਹਨਾਂ ਦੇ ਪੋਤਰੇ ਵਾਸਤੇ, ਨੂੰਹ ਵਾਸਤੇ, ਬੇਟੇ ਵਾਸਤੇ ਬੁਰੀਆਂ, ਅਤੇ ਆਪਣੇ ਸ਼ੌਕ ਵਾਸਤੇ ਉਹਨਾਂ ਦੀ ਹਾਲਤ ਨੂੰ ਖਰਾਬ ਨਾ ਕਰਨ, ਅਤੇ ਨਾਲ ਰਹਿਣ ਵਾਲਿਆਂ ਦਾ ਬੜਾ ਰੋਲ ਹੈਗਾ, ਇੱਕ ਦੂਜੇ ਦਾ ਖਿਆਲ ਕਰਨਾ ਚਾਹੀਦਾ, ਰਹਿਮ ਕਰਨਾ ਚਾਹੀਦਾ ਇੱਕ ਦੂਜੇ 'ਤੇ, ਅਤੇ ਜੋ ਮਰੀਜ਼ ਜ਼ਿਆਦਾ, ਮੈਂ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਸਾਥ ਸਾਥ ਨਾਲ, ਕਿ ਜੋ ਮਰੀਜ਼ ਦਮੇ ਦਾ ਹੈਗਾ ਉਹ ਸਾਹ ਵਾਸਤੇ ਬੜਾ ਤੰਗ ਹੁੰਦਾ, ਬਾਜ਼ਗਾਹ ਤੋਂ ਬਾਹਰ ਕਲੀਨਿਕ 'ਤੇ ਜਾਂ ਹਸਪਤਾਲ ਦੇ ਬਾਹਰ ਬੈਠਾ ਹੁੰਦਾ, ਡਾਕਟਰਾਂ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਪਹਿਲੇ ਵੇਖਣ ਜਿਹਨਾਂ ਨੂੰ ਸਾਹ ਦਾ ਮਸਲਾ, ਬਜਾਏ ਐਸੇ ਕਿ ਜੋ ਮਰੀਜ਼ ਜਿਹਦਾ ਸਿਰ ਪੀੜ ਹੋ ਰਿਹਾ ਜਾਂ ਲੱਤ ਦਰਦ ਹੋ ਰਹੀ ਹੈ ਉਹਨਾਂ ਨੂੰ ਪਹਿਲੇ ਵੇਖੀਓ, ਪਹਿਲੇ ਉਹ ਵੇਖੋ ਜਿਹਨੂੰ ਸਾਹ ਦਾ ਮਸਲਾ ਹੈ, ਜਿਹਨਾਂ 'ਚ ਦਮੇ ਦੇ ਮਰੀਜ਼ ਸਰੇ ਫਹਿਰਿਸਤ ਹੈਗੇ, ਪਹਿਲੇ ਉਹਨਾਂ ਨੂੰ ਵੇਖੋ, ਅਤੇ ਦੂਜੇ ਮਰੀਜ਼ਾਂ ਨੂੰ ਵੀ ਚਾਹੀਦਾ ਬਜਾਏ ਇਹਦੇ ਕਿ ਤੁਸੀਂ ਵਾਰੀ 'ਚ ਪਹਿਲੇ ਹੀ ਹੋਵੇ, ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਆਪਣੀ ਵਾਰੀ ਦੇ ਦਿਓ ਤਾਂ ਕਿ ਉਹ ਪਹਿਲੇ ਫਾਰਗ ਹੋ ਸਕਣ, ਆਪਣਾ ਇਲਾਜ ਜਲਦੀ ਕਰਾ ਸਕਣ, ਸਾਹ ਉਹਨਾਂ ਦਾ ਸੌਖਾ ਹੋ ਸਕੇ, ਅਤੇ ਮਰੀਜ਼ਾਂ ਨੂੰ ਬੜੀ ਜ਼ਰੂਰਤ ਹੈਗੀ ਹੈ ਡਾਕਟਰਾਂ ਦੀ ਵੀ ਅਤੇ ਤੁਹਾਡੀ ਸਪੋਰਟ ਦੀ ਵੀ, ਤੁਹਾਡੀ ਵੀ ਮੈਂ ਬੜੀ ਮਿਹਰਬਾਨੀ ਤੁਹਾਡੀ, ਤੁਸੀਂ ਆਏ ਹੋ ਅਤੇ ਜਿਹਦੀ ਵਜ੍ਹਾ ਨਾਲ ਮਰੀਜ਼ਾਂ ਨੂੰ ਵੀ ਆਸਰਾ ਹੋਏਗਾ, ਉਹਨਾਂ ਨੂੰ ਵੀ ਇਨਫੋਰਮੇਸ਼ਨ ਮਿਲੇਗੀ, ਉਹਨਾਂ ਨੂੰ ਵੀ ਉਹ ਮਿਥਸ ਜਿਹੜੇ ਉਹ ਆਪਣੇ ਜ਼ਿਹਨ 'ਚ ਰੱਖਦੇ ਨੇ ਉਹ ਕਲੀਅਰ ਹੋ ਸਕਣ, ਅਤੇ ਇਹ ਬੜੀ ਜ਼ਰੂਰੀ ਹੁੰਦੀ ਹੈ ਐਕਟੀਵਿਟੀਜ਼ ਜਿਸ ਤਰ੍ਹਾਂ ਤੁਸੀਂ ਲੈ ਕੇ ਆਏ ਅੱਜ ਇਹਨਾਂ ਨੂੰ।